तो नाज़रीन कुछ यहाँ पर व्यापारी हैं जिन्होंने जानवर वगैरह ख़रीदे हैं और यहाँ पर वो चिंची रिक्शा पर लोड वगैरह कर रहे हैं, उनसे पूछते हैं कि मंडी में उन्होंने कौन से रेट पर ये जानवर ख़रीदे हैं और उनसे पूछते हैं कि आज मंडी का जो है वो सूरत हाल कैसी रही। देखें नाज़रीन ये चिंची में किस तरह लोड कर रहे हैं, आप देख सकते हैं बकरियां चीका चूका में बाज रही हैं। लियाओ लियाओ ये कितने का लदने जेंदे बेच लदेगा नौ, ये पिछले पासे नौ लदोगे तो बंदे भी बेच बैठेंगे। सात बंदे सातवां ये होना है। नौ छत्रे ते केड़ी जगह जा रहे हैं? जल्लो मोड़। हाँ जी। किन्ने जानवर खरीदे जे? जानवर खरीदे ने नौ। तू चिंची ड्राइवर है के खरीदने वाला? गही खरीदने वाले। खरीदने वाला अच्छा, चिंची ड्राइवर है, ठीक है। ते ए भाजी किन्ने जानवर खरीदे? नौ। कुर्बानी वास्ते? हाँ जी। ते कुर्बानी वास्ते जेड़े खरीदे जे ए हुण जाके कुर्बानी ते अगे बेचोगे सेल आउट करोगे? नहीं नहीं एक दो बेचे कुर्बानी बेचोगे ते बाकी कुर्बानी एक ही दो कुर्बानी ते बाकी कुर्बानी दो कुर्बानी ते बाकी पानी पूनी पीता ही? हाँ जी पानी पीता ही। हाँ जी मैं गर्मी ना बाकी सेल करेगा बाकी दो कुर्बानी करेगा। तेरा दिमाग अहीं बैलेंस है? बैलेंस नहीं आउट बैलेंस है गर्मी की वजह ना। हाँ जी चलो ठीक है। तू ये दस भी किने किने दे लैनी? कोई लिया तेरह तेरह का कोई भी। मंडी आज कह जी रही है? मंडी आज बहुत मंदी चल रही है। मंदी की नौ जानवर लेके जाते पहले मंदी है वो पैसे भी है ही तो ले गए ना। 12-12 हज़ार का ले आई? नहीं हाँ 14-14 हज़ार 14-14 हज़ार। हाँ जी तो फिर हाले महंगी है। हाँ 8-8 हज़ार का लभ्या? 8-8 का लाभ दा दिया ये सही थी सवेर तेरू लाना है। अच्छा कि नौ जानवर ले आई? हाँ सारे छतरे ही ना के बकरे भी ना? दो एक बकरी बकरे ते किन्ने लोड करने जे बेच बाकी एक रह गया? एक रह गया ते टोटली नौ लोड किए ने? हाँ जी। अगे किन्ने? अगे ये दो ने एक तीजा। बंदे किन्ने बैठे ने बेच? बंदा एक मैं देखा है दो बंदे बैठ गए तो नौ लोड जानवर। हाँ जी ठीक है कैलेंडर चार बंदे ठीक है। नाज़रीन ये देखे इस तरह चिंची पर किस तरह लोडिंग हो रही है, नौ जानवर उन्होंने जानवर लोड करने हैं और दो तीन जो आदमी हैं वो भी आगे बैठेंगे। तो चलिए और लोगों से बात करते हैं और देखते हैं कि यहाँ पर जो है ये क्या रेट वगैरह जानवरों का क्या रेट चल रहे हैं। भैया किन्ने दी है जी? 20,000 हैं? 20,000 रुपये? कोई अनाला बाल भी है? नहीं। और ਉਹ ਭਜਿਆ ਜਾਂਦਾ ਜੀ? ਹਾਂ ਜੀ। ਕੋਈ ਇਹਦੇ ਪਿੱਛੇ ਕੋਈ ਪਿੱਛੇ ਕੋਈ ਹੈਗਾ ਰੱਖਣ ਵਾਸਤੇ ਆ? ਰੱਖਣ ਵਾਸਤੇ? ਹਾਂ ਜੀ। ਕਿੱਥੋਂ ਆਇਆ ਤੂੰ? ਸ਼ੇਖਪੁਰੋਂ। ਸ਼ੇਖਪੁਰੋਂ? ਹਾਂ ਜੀ। ਇੱਕ ਬੱਕਰੀ ਲੈ ਕੇ ਆਇਆ? ਨਹੀਂ ਦੋ ਤਿੰਨ ਸਨ ਜਾ। ਤੇ ਦੇਣੀ ਕਿੰਨੇ ਦੀ? ਦੇਣੀ ਹੁਣ ਕੋਈ ਮناسب ਰੇਟ ਲੱਗੇਗਾ। ਮناسب 10-11 ਦੀ ਦੇ ਦੇ ਕਿਸੇ ਨੂੰ। 10 ਦੇ ਕਿੰਨੇ ਦੀ? ਬੋਲ। ਫਿਰ ਅਗਲੀ ਬੁੱਧ ਆਵੇਗਾ ਸ਼ੇਖਪੁਰੇ ਜਾਏਗਾ? ਸ਼ੇਖਪੁਰੇ ਅਥਵਾ ਹਫ਼ਤੇ ਮੰਡੀ ਠੀਕ ਹੋ ਜਾਏਗਾ? ਠੀਕ ਹੈ ਜੀ। 20 ਤੋਂ ਘੱਟ ਨਹੀਂ ਵੇਚਣੇ? ਇਹਦੇ 'ਚ ਕਿਹੜੀ ਖਾਸ ਗੱਲ ਹੈ ਜਿਹੜੀ 20 ਦਿੰਦਾ ਪਊ? ਇਹਦੀ ਖਸੂਸੀਅਤ ਵੀ ਤਾਂ ਦੱਸ। ਇਹਦੀ ਖਸੂਸੀਅਤ ਇਹੀ ਹੈ ਕਿ ਦੇਸੀ ਉਸ ਤੋਂ ਬਾਅਦ ਸੂਣ ਵਾਲੀ ਹੈ। ਇਹ ਸੂਣ ਅਲਟਰਾਸਾਊਂਡ ਰਿਪੋਰਟ ਹੈਗੀ? ਹਾਂਜੀ ਹੈਗੀ ਹੈ। ਵਾਹ ਘਰ ਪਈ ਹੈ? ਲੈ ਤੇ ਬੱਕਰੀ ਇੱਥੇ ਅਲਟਰਾਸਾਊਂਡ ਰਿਪੋਰਟ ਕਰੇ। ਲਸਨ ਸੁਣ ਅੱਬੂ ਨੂੰ ਜੇਬ 'ਚ ਤਾਂ ਨਹੀਂ ਨਾ ਪਾ ਕੇ ਹੈ ਬੱਕਰੀ ਦੇ ਡਾਕਟਰ ਤੋਂ ਪੁੱਛ ਲੈਣਾ ਤੈਨੂੰ ਕਿਉਂ ਪਤਾ ਸੂਣ ਵਾਲੀ? ਕੋਈ ਪਤਾ ਨੀ ਕੋਈ ਪਤਾ ਨੀ ਤੇ ਹੱਥ ਤਾਂ ਅਸੀਂ ਫੇਰੀ ਜਾਣਾ ਜੀ ਤੇਰੀ ਇੱਥੇ ਕਿਵੇਂ ਪਤਾ ਲੱਗਦਾ ਸੂਣ ਵਾਲੇ ਬੱਕਰੀ ਤੋਂ ਘੱਟ ਨਹੀਂ ਦੇਣੀ ਨਾਜ਼ਰੀਨ ਆਏ ਔਰ ਦਿਖਾਤੇ ਹੈ ਯੇ 20,000 ਸੇ ਕੰਮ ਨਹੀਂ ਦੇਗਾ ਆ ਜਾਓ आए और दिखाते हैं जी आपको ये छतरे और लेले दिखाते हैं आपको ये खड़े हुए हैं और ये भी आपके सामने हैं सौदा वगैरह हो रहा है नोट गिने जा रहे हैं पैसे गिने जा रहे हैं आइए चेक करवाते हैं आपको व्यापारी और खरीदार मैं कुछ भी नहीं मैं बैठे आया हूं सामने खड़े तो नोट उठा के मेरी गल भी सुन ला पहले ਅਸਲਾਮ ਵਾਲੇਕੁਮ ਜੀ ਛੁੱਟਣਾ ਨਹੀਂ ਨਾ ਮੇਰੇ ਕੋਲ 4,000 ਰੁਪਏ
नाज़रीन ये देखे सौदा हो रहा है, ये जानवरों का, और पूछते हैं इनसे छतरे वगैरह और कितने हैं। यार तू नहीं देगा ना दे यार एडी केडी मैं ना देना की हो गया यार मेरा विराह है कल चंगे सजन दे सारी तू सारी उम्र ही काम कर दे उधर चल यार तू केने पैसे मैं यार मैं तोड़े ना भरावा नहीं गल करना तू फिर वही काम करन दे यार छड़ भी दे रोला नाज़रीन अभी तो सौदा हो रहा है, लेकिन एक और बकरा आपको दिखाता हूँ, ब्लैक रंग का बंदा लेकर आया है, इनसे पूछते हैं इधर आ कितने का बकरा है। 20,000 का। इधर बकरे दे नाल तक हो। हेलो कितने का बकरा है। 20,000 का। हां 20,000 का। 20,000 का। हां जी मुंह पट के दिखा आप दा ना मुंह पट होंदा मुंह पट होंदा ही पट नहीं पट ਗਿਣ ਦੰਦ ਤਾਂ ਗਿਣ ਦੁੰਦਾ ਦੁੰਦਾ ਕਿਥੋਂ ਮੂੰਹ ਪਟਕਾ ਤੇਰਾ ਤਾਂ ਆਪਦਾ ਦੰਦ ਹੀ ਕੋਈ ਕਿੰਨੇ ਦਾ ਬਈ ਇਹ ਉਹਨਾਂ ਦਾ ਪਾਇਦਾ ਉਹ ਤੇ ਕਿੰਨੇ ਦਾ ਤੂੰ ਦੱਸ ਦੇ ਉਹਨਾਂ ਦਾ ਹੱਥ ਤੇ ਤੂੰ 27 ਹੈ ਹੈ 27000 ਤੇ ਚਾਂਦੀ ਦੀਆਂ ਮੰਗਣਾ ਕਰਦਾ ਹਾਂਜੀ ਹੈ ਜਿੰਨੇ ਰਹੇਗਾ ਉਹਨੇ ਤਾਂ ਦੱਸਣਾ ਨਹੀਂ ਤੂੰ ਤਾਂ ਪੂਰਾ 15000 ਹੀ ਬਾਤ ਦੱਸੀ ਹਾਂਜੀ ਹੁੰਦਾ ਹੀ ਇੰਨੇ ਦਾ ਸੁਣਦੇ ਨਹੀਂ ਆਵੇ ਇਹਨਾਂ ਦੀ ਖਰੀਦ ਨਹੀਂ ਘੱਟ ਹੋਵੇ ਕੀ ਖਰੀਦ ਹੈ ਕੋਈ ਕੇ ਮੰਗਣਾ ਦੀ ਜਗ੍ਹਾ ਤੇ ਚਰਸ ਦਿੰਦਾ ਉਰਾ ਯਾਰ ਕੀ ਨਾਮ ਹੈ ਤੇਰਾ ਨਈਮ ਨਈਮ ਕਿੱਥੋਂ ਆਇਆ ਮੈਂ ਗ੍ਰੀਨਟਾਊਨ ਤੋਂ ਗ੍ਰੀਨਟਾਊਨ ਕੀ ਲੈਣ ਆਇਆ ਮੈਂ ਬਕਰਾ ਲੈਣ ਆਇਆ ਯਾਰ ਨਹੀਂ ਜੀ ਮੈਂ ਸਿਰਫ ਇੰਜੋਏ ਕਰਨ ਆਇਆ ਹਾਂ ਇੰਜੋਏ ਇੰਜੋਏ ਕਰ ਰਿਹਾ ਜੀ ਫਿਰ ਬਿਲਕੁਲ ਜੋ ਖੂਬ ਇੰਜੋਏ ਕਰ ਰਿਹਾ ਅੱਜ ਤੁਸੀਂ ਮੈਨੂੰ ਪਹਿਲਾਂ ਇਹ ਦੱਸੋ ਇਹ ਬਕਰੇ ਦਾ ਜਿਹੜਾ ਹੈਗਾ ਮੰਗਦਾ ਪਿਆ ਪੈਸੇ ਇਹਨੇ ਤਾਂ ਬਕਰਾ ਹੈਗਾ ਨਹੀਂ ਇਹਨੇ ਦਾ ਤਾਂ ਨਹੀਂ ਹੈ ਜਿਹਨੇ ਮੰਗਦਾ ਪਿਆ ਕਿੰਨੇ ਕੁ ਦਾ ਹੋਇਆ ਜ਼ਿਆਦਾ ਤਕਰੀਬਨ ਕੋਈ ਬਾਈਕ ਦਾ ਹੋਏਗਾ 20-22 ਤੋਂ ਉੱਤੇ ਨਹੀਂ ਹੈਗਾ 20-22 ਤੋਂ ਉੱਤੇ ਨਹੀਂ 20,000 ਰੁਪਏ ਦਾ ਜੀ ਇਹਨੇ ਕਿਹਦਾ ਯਾਨੀ 7,000 ਰੁਪਏ 10,000 ਰੁਪਏ ਦੀ ਕੋਈ ਮਾਰਜਨ ਰੱਖ ਕੇ ਕਹਿ ਰਹੇ ਨੇ ਬਿਲਕੁਲ ਜ਼ਾਹਿਰ ਗੱਲ ਹੈ ਤੇ ਜਿਵੇਂ ਉਹ ਵੇਖਣਾ ਉਹ ਮੈਨੂੰ ਲੱਗਦਾ ਕਿ ਬੱਕਰੀਆਂ ਲਾ ਲਾ ਕੇ ਉਹ ਟੁਰਿਆ ਨਹੀਂ ਜਾਂਦਾ ਉਹ ਹਾਂ ਤੇ ਉਹ ਬੱਕਰੇ ਟੁਰੇ ਤੇ ਐਕਟਿਵ ਹੋ ਗਏ ਤੇ ਟੁਰੇ ਉਹ ਬੱਕਰੀ ਜਦੋਂ ਉਹ ਅਸਲੋਂ ਵਿਹਲੇ ਹੋ ਜਾਂਦੇ ਨੇ ਉਹ ਮੰਡੀ ਨੂੰ ਲੈ ਆਉਂਦੇ ਨੇ ਬਿਲਕੁਲ ਜੀ ਉਹ ਖੱਸੀ ਜਦੋਂ ਮਰਨ ਵਾਲਾ ਹੁੰਦਾ ਉਦੋਂ ਡਿੱਗ ਪੈਂਦਾ ਤੂੰ ਆਂਦੇ ਨੇ ਡਿੱਗੇ ਪੈਣ ਖੱਸੀ ਕਰ ਲਓ ਬਿਲਕੁਲ ਉਹ ਹਿਸਾਬ ਇਹਨਾਂ ਦਾ ਨਾਜ਼ਰੀਨ ਇਹ ਦੇਖੇ ਇਹ ਛਤਰੇ ਵਗੈਰਾ ਇਨਕਾ ਸੌਦਾ ਹੋਇਆ ਹੈ ਔਰ ਉਹ ਗਿਣਤੀ ਵੀ ਕਰ ਰਹੇ ਹੈ ਕਿ ਕੌਣ ਕੌਣ ਸੇ ਜਾਨਵਰ ਉਹਨਾਂ ਨੇ ਲੈਣੇ ਹੈ ਇਹ ਮੌਲਵੀ ਸਾਹਿਬ ਨੇ ਲਿਆ ਔਰ ਦੂਸਰੀ ਤਰਫ ਉਹ ਪਿੱਛੇ ਭਾਈ ਜੋ ਹੈ ਉਹ ਪੈਸੇ ਗਿਣ ਰਿਹਾ ਹੈ ਔਰ ਕਿਤਨੇ ਜਾਨਵਰੋਂ ਕਾ ਛਤਰੋਂ ਕਾ ਇਨਕਾ ਸੌਦਾ ਹੁਆ ਹੁਆ ਹੈ ਔਰ ਇਹ ਵੀ ਆਪਕੋ ਹਮ ਦਿਖਾਤੇ ਹੈ ਇਹ ਜੋ ਅਲੈਦਾ ਕਰ ਰਹੇ ਹੈ ਜਿਨਕਾ ਸੌਦਾ ਹੋ ਚੁੱਕਾ ਹੈ ਉਹ ਜਾਨਵਰ ਅਲੈਦਾ ਕਰ ਰਹੇ ਹੈ ਔਰ ਤਕਰੀਬਨ 4 ਜਾਨਵਰ ਜੀ ਦੀਵਾਰ ਕੇ ਸਾਥ ਖੜੇ ਹੋਏ ਹੈ ਔਰ ਦੂਸਰੇ 4 ਇਧਰ ਖੜੇ ਹੋਏ ਹੈ ਮੇਰਾ ਖਿਆਲ ਹੈ ਉਹ 4 ਜਾਨਵਰ ਉਨਕਾ ਸੌਦਾ ਹੋ ਚੁੱਕਾ ਹੈ ਔਰ ਇਹ 4 ਜਾਨਵਰ ਕਾ ਵੀ ਸੌਦਾ ਨਹੀਂ ਹੁਆ ਔਰ ਇਕੱਠੇ ਲੈ ਰਹੇ ਹੈ ਇਨਸੇ ਬਾਤ ਕਰਤੇ ਹੈ ਕਿ ਇਹ ਕਿਤਨੇ ਕਿਤਨੇ ਕੇ ਜਾਨਵਰ ਜੋ ਹੈ ਨਾ ਉਹ ਸੇਲ ਆਊਟ ਹੋਏ ਹੈ ਔਰ ਉਨਕੇ ਨਾਜ਼ਰੀਨ ਜੋ ਪੈਸੇ ਗਿਣ ਰਹੇ ਹੈ ਨਾ ਉਸੇ ਪੁੱਛਦੇ ਹੈ ਕਿਉਂਕਿ ਮਾਲ ਤੋ ਉਸਕੇ ਹੱਥ ਮੇ ਹੈ ਤੋ ਜਿਸਕੇ ਹੱਥ ਮੇ ਮਾਲ ਹੋਗਾ ਤੋ ਮਾਲ ਵੀ ਉਸੀ ਕਾ ਹੋਗਾ ਜੀ ਅਸਲਾਮ ਅਲੈਕੁਮ ਭਾਈ ਜਾਨ ਨਾਜ਼ਰੀਨ ਪਹਿਲੇ ਪੈਸੇ ਗਿਣ ਲੈਣੇ ਤੇ ਕਿਉਂਕਿ ਅਗਰ ਪੈਸੇ ਉਹ ਗਿਣਤੇ ਗਿਣਤੇ ਭੁੱਲ ਗਿਆ ਤੋ ਸਾਰੀ ਰਕਮ ਕਾ ਜੋ ਹੈ ਨਾ ਉਹ ਖਰਾਬ ਹੋ ਜਾਏਗਾ ਅਭੀ ਉਨਕੋ ਪਹਿਲੇ ਗਿਣ ਲੀਜੀਏ ਤਾਂ ਕਿ ਪਤਾ ਚੱਲ ਜਾਏਗਾ ਔਰ ਇਹ ਅਬ ਦੇਖ ਰਹੇ ਹਾਂ ਕਿ 4 ਜਾਨਵਰ ਜੋ ਹੈ ਉਹ ਸੇਲ ਆਊਟ ਹੋ ਚੁੱਕੇ ਹੈ ਔਰ ਦੂਸਰੇ ਗਾਹਕ ਵੀ ਉਨਕੋ ਲੈਣਾ ਚਾਹ ਰਹੇ ਹੈ ਭਾਜੀ ਥੋੜ੍ਹਾ ਸਾਈਡ ਤੇ ਹੋ ਜਾਇਆ ਜੀ ਮਿਹਰਬਾਨੀ ਮਿਹਰਬਾਨੀ ਜਨਾਬ ਅਸਲਾਮ ਅਲੈਕੁਮ ਵਾਲੇਕੁਮ ਅਸਲਾਮ ਤੁਸੀਂ ਮੈਨੂੰ ਪਹਿਲਾਂ ਇਹ ਦੱਸੋ ਕਿ ਤੁਹਾਨੂੰ ਤੁਸੀਂ ਵੇਚ ਦਿੱਤੇ ਜੇ ਇਹ 4 ਜਿਹੜੇ ਛਤਰੇ ਵੇਚੇ ਨੇ ਉਹ ਕੰਨ ਵਾਲੇ ਵੇਚੇ ਜੀ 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 ਚਾਹ ਜੀ ਉਹ ਦੀਵਾਰ ਕੇ ਸਾਥ ਜੋ ਛਤਰੇ ਖੜੇ ਹੋਏ ਇਹ ਭਾਈ ਨੇ ਵੇਚੇ ਹੈ ਤੁਹਾਡਾ ਨਾਂ ਕੀ ਮਾਸ਼ਾਅੱਲਾ ਬਿਲਾਲ ਹੈ ਤੇ ਹੈ ਬਿਲਾਲ ਹੈ ਤੇ ਬਿਲਾਲ ਹੈ ਸਰ ਇਧਰ ਭਾਈ ਤੁਸੀਂ ਇਹ ਦੱਸੋ ਕਿ ਜਾਨਵਰ ਕਿੰਨੇ ਦੇ ਵੇਚੇ ਇਹ ਸਰ ਇੱਕ 30,000 ਦਾ ਵੇਚਿਆ ਹੈ ਤੇ 3 ਵੇਚੇ ਨੇ 80 ਦੇ 3 ਵੇਚੇ ਨੇ 80 ਦੇ ਜੀ ਤੇ ਇੱਕ ਜਿਹੜਾ ਵੇਚਿਆ ਹੈ ਉਹ 30,000 ਦਾ ਚਲੋ ਹੁਣ ਤਾਂ ਮਾਸ਼ਾਅੱਲਾ ਉਹਨਾਂ ਦੇ ਅੱਲਾ ਨਸੀਬ ਕਰੇ 1,10,000 ਦੇ 4 ਜਾਨਵਰ 1,10,000 ਰੁਪਏ ਦੇ 4 ਜਾਨਵਰ ਤੁਸੀਂ ਵੇਚੇ ਨੇ ਜੀ ਤੇ ਇਹ ਜਿਹੜੇ ਜਾਨਵਰ ਵੇਚੇ ਨੇ ਮੂੰਹ ਕੀ ਗਏ ਨੇ ਦੋਂਦੇ ਗਏ ਨੇ ਸਰ ਇੱਕ ਦੋਂਦਾ ਹੈ 3 ਖੀਰੇ ਨੇ 3 ਖੀਰੇ ਨੇ ਜੀ ਤੇ ਠੀਕ ਹੋ ਗਿਆ ਤੇ ਇਹ ਕਿਹੜੀ ਨਸਲ ਦੇਸੀ ਨਸਲ ਹੈ ਸਾਰੀ ਇਹ ਸਰ ਕ੍ਰਾਸ ਹੈ ਕਜਲੇ ਲੀਲੇ ਤੇ ਦੇਸੀ ਅੱਛਾ ਕਜਲੇ ਦੀ ਕ੍ਰਾਸ ਹੈਗੀ ਹੈ
ਤੇ ਮਾਸ਼ਾਅੱਲਾ ਵਜ਼ਨ ਵੀ ਇਹਦਾ ਕਾਫੀ ਲੱਗ ਰਿਹਾ ਜੀ ਜੀ ਤੇ ਤੁਸੀਂ ਕਿ ਸਮਝਦੇ ਜੇ ਬਿਲਕੁਲ ਠੀਕ ਵੇਖਿਆ ਨਾ ਹਾਂਜੀ ਬਿਹਤਰੀਨ ਅੱਛਾ ਜਿਹੜੇ ਚਾਰ ਤੁਹਾਡੇ ਕੋਲ ਬਕਾਇਆ ਰਹਿ ਗਏ ਨਾ ਜੀ ਜੀ ਇਹਦਾ ਤੁਸੀਂ ਕੀ ਰੇਟ ਮੰਗ ਰਹੇ ਜੀ ਇਹਦਾ ਸਰ 25,000 ਇੱਕ ਦਾ ਅੱਛਾ ਜਿਹੜੇ ਇਹ ਚਾਰ ਰਹਿ ਗਏ ਨਾ ਜੀ ਜੀ ਇਹਦਾ 25,000 ਰੁਪਏ ਮੰਗਦੇ ਜੀ ਜੀ ਇੱਕ ਦਾ ਇੱਕ ਦਾ ਜ਼ਿਆਦਾ ਨਹੀਂ ਮੰਗਦੇ ਨਹੀਂ ਸਰ ਇਹ ਉਹਨਾਂ ਨਾਲ ਤਾਂ ਉਹ ਹਾਲੇ ਤਾਂ ਫਿਰ ਵੀ ਤਕੜੇ ਨੇ ਇਹ ਤਾਂ ਉਹਦੇ ਨਾਲੋਂ ਹੌਲੇ ਹੋ ਗਏ ਜੀ ਜੀ ਸਰ ਉਹ ਸੇਲ ਵੀ ਜ਼ਿਆਦਾ ਹੋ ਗਈ ਨਹੀਂ ਨਹੀਂ ਉਹ ਸਿਹਤ ਵੱਲੋਂ ਤਾਂ ਠੀਕ ਨੇ ਮੈਂ ਤਾਂ ਨਹੀਂ ਕਹਿੰਦਾ ਵੀ ਉਹ ਸਿਹਤ ਵੱਲੋਂ ਠੀਕ ਮਗਰ ਉਹ 30,000 ਰੁਪਏ ਤੇ ਉਹ ਤਾਂ ਗਿਆ ਨਾ ਇਹਦਾ ਤੇ ਉਹਨਾਂ ਦਾ ਤਾਂ ਫਰਕ ਜ਼ਮੀਨ ਅਸਮਾਨ ਦਾ ਹਾਂਜੀ ਹਾਂਜੀ ਲੇਕਿਨ ਸਰ ਉਹਦਾ ਦੀ ਪ੍ਰਾਈਜ਼ ਵੀ ਜ਼ਿਆਦਾ ਹੋਈ ਹੈ ਇੱਕ 30,000 ਦਾ ਵੇਚਿਆ ਤੇ ਤਿੰਨ ਵੇਚਣ 28,000 ਤੇ ਇਹਦਾ ਫਾਈਨਲ ਕਿੰਨਾ ਹੋ ਜਾਏਗਾ ਪਿਆਰ ਮੁਹੱਬਤ ਵਾਲੀ ਗੱਲ ਫਾਈਨਲ ਸਰ ਇਹਦਾ 21,000 ਹੋ ਗਿਆ ਲੋ ਜੀ ਨਾਜ਼ਰੀਨ ਇਨਕਾ ਹੈਦਰ ਭਾਈ ਕਾ ਆਪਕੇ ਪਾਸ ਨੰਬਰ ਆ ਗਿਆ ਨੰਬਰ ਦੁਬਾਰਾ ਮੈਂ ਰਿਪੀਟ ਕਰਵਾ ਦਿੱਤਾ ਹੂੰ ਅੱਛਾ ਇਸ ਤੋਂ ਇਲਾਵਾ ਵੀ ਜਾਨਵਰ ਤੁਹਾਡੇ ਕੋਲ ਇਹਨਾਂ ਦੇ ਪਾਸ ਹੋਈ ਸਰ ਇੱਕ ਬੱਕਰਾ ਹੈ ਕਾਲੇ ਕਲਰ ਇਹ ਬੱਕਰੇ ਦੇ ਕਿੰਨੇ ਮੰਗਦੇ ਜੀ ਇਹਦਾ ਸਰ 25,000 ਲੈ ਵੀ ਤੂੰ ਯਕੀਨ ਕਰ ਉਹਦੇ ਕੋਲੋਂ ਪੁੱਛ ਇਹ ਮੌਲਵੀ ਦੇ ਹੱਥ ਜੇ ਬੱਕਰਾ ਸੀ ਉਹਦੇ ਕੋਲੋਂ ਮੈਂ ਪੁੱਛਿਆ ਤੇ ਉਹ 27,000 ਮੰਗਦਾ ਪਿਆ ਤੇ ਤੂੰ ਨਾਲ ਹੀ ਫਾਈਨਲ 25,000 ਕਰਦਾ ਅੱਛਾ ਠੀਕ ਹੈ ਤੇ ਇਹ ਜਿਹੜੇ ਹੈਗੇ ਨੇ ਇਸ ਤੋਂ ਇਲਾਵਾ ਵੀ ਜਾਨਵਰ ਤੋਂ ਇਹ ਕਹਿੰਦੇ ਘਰੇ ਜਾਂ ਕੋਈ ਫਾਰਮ ਫੁਰਮ ਦੇ ਉੱਤੇ ਅੱਜ ਤਕਰੀਬਨ 13 ਜਾਨਵਰ ਦੀ ਸੇਲ ਹੋ ਗਈ ਸੇਲ ਮੰਡੀ ਦਾ ਅੱਜ ਰੂਟੀਨ ਵੈਸੇ ਕੈਸੀ ਰਹੀ ਹੈ ਮੰਡੀ ਠੀਕ ਹੀ ਰਹੀ ਨਾ ਇੰਨੀ ਜ਼ਿਆਦਾ ਮਹਿੰਗਾਈ ਸੀ ਨਾ ਇੰਨੀ ਅੱਛਾ ਸਸਤੀ ਹੈ ਇਹ ਹੁਣ ਤੁਸੀਂ ਜਿਹੜਾ ਹੈਗਾ ਨਾ ਆਪਣਾ ਨੰਬਰ ਦੁਬਾਰਾ ਰਿਪੀਟ ਕਰ ਲਿਆ 0302 ਠੀਕ ਹੈ 4858072 ਭਾਰੀ ਬੰਤ 072 ਨਾਜ਼ਰੀਨ ਇਹ ਤਾਂ ਅਲੀ ਭਾਈ ਹੈਦਰ ਭਾਈ ਕਾ ਨੰਬਰ ਔਰ ਉਨਕਾ ਕਹਿਣਾ ਥਾ ਕਿ ਇਹ ਦੂਸਰੇ ਚਾਰ ਜੋ ਜਾਨਵਰ ਸੇਲ ਕਰਦੀ ਹੈ ਚਾਰ ਬਕਾਇਆ ਹੈ ਤੋ ਇਹ ਵੀ ਹਮਨੇ ਸੇਲ ਆਊਟ ਕਰਨੇ ਔਰ 21,000 ਰੁਪਏ ਉਹ ਕਹਿ ਰਹੇ ਥੇ ਤੋ ਵੀਡੀਓ ਆਪਕੋ ਅੱਛੀ ਲੱਗੀ ਹੋ ਤੋ ਇਹ ਜਾਨਵਰ ਜੋ ਬਲੈਕ ਰੰਗ ਕਾ ਬੱਕਰਾ ਆਪ ਦੇਖ ਰਹੇ ਹੈ ਇਸਕੀ ਜੋ ਕੀਮਤ ਹੈ ਇਹ ਇਸਕੀ ਕਹਿ ਰਹੇ ਥੇ ਕਿ 25,000 ਰੁਪਏ ਕਾ ਇਹ ਫਾਈਨਲ ਹੈ